सत श्री अकाल, तुसी सुन रहे हो न्यूजीलैंड दा नंबर 1 पंजाबी रेडियो साडे वाला रेडियो 87.8 FM। मैं हाँ मनदीप कौर संधु लेके हाजिर हाँ पंजाब दे नाल संबंधित कुछ खास खबरां। पंजाब सरकार ने वड्डा फैसला लिया है कि पंजाब पब्लिक सर्विस कमिशन दे मैंबरां दी गिनती अद्धी कर दित्ती गई है। हुण पंजाब पब्लिक सर्विस कमिशन दे 5 मैंबर होणगे जो पहलां 10 हुंदे सी। मुख्यमंत्री भगवंत मान ने कहा है कि पंजाब दे टैक्स दातावां दा पैसा बचाउण लई इह फैसला लिया गया है। इस फैसले नाल कमिशन दा कामकाज सुचारू ढंग दे नाल चलेगा। सरकारी बुलारे ने कहा कि करदातावां ने पैसे दी बचत लई पंजाब दे मुख्यमंत्री भगवंत मान ने पंजाब पब्लिक सर्विस कमिशन दे मैंबरां दी मौजूदा गिनती 10 तों घटा के 5 करन दी सहमति दे दित्ती है। पंजाब बसपा दे प्रधान जसवीर सिंह गड़ी ने आम आदमी पार्टी दी सरकार दे उपर राखवेकरन नूं खत्म करन दा इल्जाम लगाया। उन्हां ने इह मुद्दा पंजाब दे राज्यपाल बनवारी लाल पुरोहित कोल उठाया। जसवीर सिंह गड़ी ने जानकारी दिंदे हुए दस्सिया है कि उन्हां दी पंजाब दे राज्यपाल बनवारी लाल पुरोहित नाल मुलाकात हुई है। उन्हां कोल दलित वर्ग नाल संबंधित मुद्दे उठाए गए ने और इस दे नाल ही उन्हां ने कहा है कि आम आदमी पार्टी दी सरकार वल्लों अनुसूचित जातियां पछड़े वर्गां ते घट गिनती वर्ग दे संविधानक अधिकार नाल लगातार धक्का कीता जा रहा है। राज सभा दे चेयरमैन वेंकैया नायडू ने आप दे राज सभा मैंबर राघव चड्ढा वल्लों नियम 267 तहत श्री हरिमंदर साहिब अमृतसर दीआं सरावां ते 12% GST लाउण दे मुद्दे ते चर्चा करन लई सस्पेंशन दे दित्ते नोटिस नूं रद्द कर दित्ता। राघव चड्ढा वल्लों दित्ते गए नोटिस च कहा गया सी कि अमृतसर श्री हरिमंदर साहिब दे आले दुआले दीआं सरावां ते 12% GST लगाउण दे मुद्दे ते चर्चा लई जीरो ओवर ते प्रश्न काल ते होर कारवाई नूं मुअत्तल कीता जावे। हरिमंदर साहिब दी यात्रा दौरान श्रोमणी गुरुद्वारा प्रबंधक कमेटी वल्लों प्रबंधक सरावां ते ठहरण वाले बाहरी श्रद्धालुआं नूं रिहायशां ते वस्तुआं ते सेवा टैक्स लगाउण दे केंद्र दे फैसले तों बाद हुण वधेरे भुगतान करना पैगा। हर रोज़ दुनिया भर तों हज़ारां श्रद्धालु सचखंड श्री हरिमंदर साहिब ते दुर्गियाना मंदिर दे दर्शन करन आउंदे ने। पटियाला दे शेरांवाला गेट तों वड्डी खबर सामने आई है जिथे SBI बैंक दी मेन ब्रांच ਵਿੱਚੋਂ ਇੱਕ ਬੱਚਾ 35 ਲੱਖ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਜਾਣਕਾਰੀ ਮੁਤਾਬਕ ਇਹ ਘਟਨਾ SBI ਦੀ ਮੇਨ ਬ੍ਰਾਂਚ ਉਸ ਸਮੇਂ ਵਾਪਰੀ ਜੋ ਪਾਬੰਦੀ ਸ਼ੁਦਾ ਏਰੀਆ ਭਾਵ ਕਿ ਇੱਥੇ ਬੈਂਕ ਦਾ ਕੈਸ਼ ਪਿਆ ਹੁੰਦਾ, ਉੱਥੇ ਕੋਈ ਵੀ ਅੰਦਰ ਨਹੀਂ ਜਾ ਸਕਦਾ, ਪਰ ਇੱਕ ਬੱਚਾ ਉੱਥੇ ਨੋਟਾਂ ਵਾਲਾ ਬੈਗ ਚੁੱਕ ਕੇ ਫਰਾਰ ਹੋ ਗਿਆ। ਬੈਂਕ ਦੇ ਮੁਲਾਜ਼ਮ ਮੁਤਾਬਕ ਇਹ ਕੈਸ਼ ATM ਦੇ ਵਿੱਚ ਪਾਉਣ ਲਈ ਰੱਖਿਆ ਗਿਆ ਸੀ। ਇਸ ਵਿੱਚ 35 ਲੱਖ ਦਾ ਕੈਸ਼ ਸੀ। ਇਸ ਘਟਨਾ ਤੋਂ ਬਾਅਦ ਬੈਂਕ ਵਿੱਚ ਮੁਲਾਜ਼ਮਾਂ ਨੂੰ ਭਾਜਣਾ ਪੈ ਗਿਆ। ਮੌਕੇ ਤੇ CIA ਸਟਾਫ ਦੇ ਇੰਚਾਰਜ ਇੰਸਪੈਕਟਰ ਸ਼ਮਿੰਦਰ ਸਿੰਘ ਮੌਕੇ ਤੇ ਪੁੱਜੇ ਨੇ ਤੇ ਬੈਂਕ ਦੇ ਆਲੇ ਦੁਆਲੇ CCTV ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪੰਜਾਬ ਤੋਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਪੰਜਾਬ ਦੇ ਪਾਣੀਆਂ ਤੇ ਸੇਮ ਦਾ ਮੁੱਦਾ ਸੰਸਦ ਵਿੱਚ ਉਠਾਇਆ। ਆਮ ਆਦਮੀ ਪਾਰਟੀ ਪੰਜਾਬ ਨੇ ਟਵੀਟ ਕਰਕੇ ਇਹ ਜਾਣਕਾਰੀ ਸਾਂਝਾ ਕੀਤੀ ਹੈ। ਉਹਨਾਂ ਨੇ ਟਵੀਟ ਵਿੱਚ ਲਿਖਿਆ ਹੈ ਕਿ ਪੰਜਾਬ ਦੇ ਪਾਣੀਆਂ ਤੇ ਸੇਮ ਕਰਕੇ ਨੁਕਸਾਨ ਦੇ ਮੁੱਦੇ ਦੀ ਗੂੰਜ ਜਿਹੜੀ ਹੈ ਪਾਰਲੀਮੈਂਟ 'ਚ ਪਈ ਹੈ। ਪੰਜਾਬ ਤੋਂ ਰਾਜ ਸਭਾ ਮੈਂਬਰ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਇਹ ਮੁੱਦਾ ਚੁੱਕਿਆ। ਦੱਸ ਦੇ ਕਿ ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਸੰਸਦ ਵਿੱਚ ਅਫਗਾਨਿਸਤਾਨ ਦੇ ਸਿੱਖਾਂ ਦਾ ਮੁੱਦਾ ਚੁੱਕਿਆ। ਉਹਨਾਂ ਨੇ ਅਫਗਾਨਿਸਤਾਨ 'ਚ ਸਿੱਖ ਕੌਮ ਦੇ ਹੁੰਦੇ ਹਮਲੇ ਦਾ ਮੁੱਦਾ ਚੁੱਕਿਆ। ਪੰਜਾਬ ਤੋਂ ਰਾਜ ਸਭਾ ਮੈਂਬਰ ਉਹਨਾਂ ਨੇ ਕਿਹਾ ਕਿ ਹਮਲੇ ਸਿਰਫ ਸਿੱਖਾਂ 'ਤੇ ਹੀ ਕਿਉਂ ਹੋ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਾਬਾ ਫਰੀਦ ਯੂਨੀਵਰਸਿਟੀ ਦੇ VC ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਡਾਕਟਰ ਰਾਜ ਬਹਾਦਰ ਨੂੰ ਰੋਕਣਾ ਚਾਹੁੰਦੇ ਨੇ, ਪਰ ਸਿਹਤ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਦੇ ਵਤੀਰੇ ਤੋਂ ਦੁਖੀ ਡਾਕਟਰ ਰਾਜ ਬਹਾਦਰ ਮੁੱਖ ਮੰਤਰੀ ਦੀ ਬੇਨਤੀ ਨੂੰ ਠੁਕਰਾ ਚੁੱਕੇ ਨੇ। ਉਹਨਾਂ ਦੂਜੀ ਵਾਰ ਆਪਣਾ ਅਸਤੀਫਾ ਲੈਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਮਤਭੇਦ ਵੀ ਸਾਹਮਣੇ ਆਉਣ ਲੱਗ ਪਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਸਿਰਫ ਦਿੱਲੀ ਤੋਂ ਕੇਜਰੀਵਾਲ ਦੇ ਫੈਸਲਿਆਂ ਨੂੰ ਲਾਗੂ ਕਰਨ ਚ ਲੱਗੀ ਹੋਈ ਹੈ, ਪਰ ਪੰਜਾਬੀਆਂ ਸਣੇ ਸੂਬੇ ਦੇ ਕਿਸਾਨਾਂ ਨਾਲ ਕੀਤੇ ਵਾਅਦਿਆਂ ਦੀ ਸਰਕਾਰ ਨੂੰ ਕੋਈ ਪਰਵਾਹ ਨਹੀਂ ਹੈ। ਸੁਖਬੀਰ ਬਾਦਲ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਉਹਨਾਂ ਕਿਹਾ ਕਿ ਇੰਝ ਲੱਗਦਾ ਹੈ ਕਿ ਪੰਜਾਬ ਨੂੰ ਗੈਂਗਸਟਰ ਕੰਟਰੋਲ ਕਰਨ, ਜਦਕਿ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਹੈ। ਪੰਜਾਬ ਸਰਕਾਰ ਵੱਲੋਂ 1 ਜੁਲਾਈ ਤੋਂ 300 ਯੂਨਿਟ ਮੁਫ਼ਤ ਬਿਜਲੀ ਦੇਣ ਦੀ ਸਕੀਮ ਨੂੰ ਲਾਗੂ ਕੀਤਾ ਗਿਆ, ਜਦਕਿ ਇਸ ਦਾ ਨੋਟੀਫਿਕੇਸ਼ਨ 23 ਜੁਲਾਈ ਨੂੰ ਜਾਰੀ ਹੋਇਆ ਸੀ, ਜਿਸ ਤਹਿਤ ਮਹਿਕਮੇ ਵੱਲੋਂ ਬਿਲਿੰਗ ਨੇ ਮਹੀਨੇ ਦੀ ਖਪਤ ਨੂੰ ਦਿਨਾਂ 'ਚ ਵੰਡ ਕੇ ਬਿੱਲ ਬਣਾਇਆ ਜਾਵੇਗਾ। ਸਕੀਮ ਦਾ ਲਾਭ ਲੈਣ ਵਾਲੇ ਖਪਤਕਾਰਾਂ ਨੂੰ ਇਸ ਵਾਰ ਬਿੱਲਾਂ 'ਚ ਕੁਝ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਪਰ ਮਹਿਕਮੇ ਦਾ ਕਹਿਣਾ ਕਿ ਸਭ ਕੁਝ ਆਟੋਮੈਟਿਕ ਕੰਪਿਊਟਰਾਈਜ਼ ਸਿਸਟਮ ਨਾਲ ਲਾਗੂ ਕੀਤਾ ਅਤੇ ਗੜਬੜੀ ਦੀ ਗੁੰਜਾਇਸ਼ ਨਾ ਹੋ ਸਕੇ। ਹਲਕਾ ਭਲਾ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਵੱਲੋਂ ਅੱਜ ਜਲੰਧਰ 'ਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਪੰਚਾਇਤਾਂ ਦੀਆਂ ਜ਼ਮੀਨਾਂ 'ਤੇ ਕੀਤੇ ਗਏ ਕਬਜ਼ਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਤੇ ਸਰਕਾਰ 'ਤੇ ਸਵਾਲ ਚੁੱਕੇ ਨੇ। ਉਹਨਾਂ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ
ਪੰਚਾਇਤ ਮੰਤਰੀ ਕੁਲਦੀਪ ਧਾਲੀਵਾਲ ਤੇ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਹੈ। ਜੇਕਰ ਹਿੰਮਤ ਹੈ ਤਾਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਵੱਲੋਂ ਕੀਤੇ ਗਏ ਪੰਚਾਇਤੀ ਜ਼ਮੀਨ ਦੇ ਕਬਜ਼ੇ ਨੂੰ ਛੁਡਵਾ ਕੇ ਦੇਖਣ। ਕੈਨੇਡਾ 'ਚ ਬੀਤੇ ਦਿਨੀ ਵਾਪਰੇ ਦੋ ਵੱਖ ਵੱਖ ਸੜਕ ਹਾਦਸਿਆਂ 'ਚ ਭਾਰਤ ਤੇ ਹਰਿਆਣਾ ਸੂਬੇ ਨਾਲ ਸੰਬੰਧਿਤ ਦੋ ਪੰਜਾਬੀ ਵਿਦਿਆਰਥੀਆਂ ਦੀ ਮੌਤ ਹੋ ਗਈ। ਇੱਕ ਨੌਜਵਾਨ ਵਿਦਿਆਰਥੀ ਜੋ ਕਿ ਸੇਂਟ ਜੌਨਸ ਨਿਊਫਾਊਂਡਲੈਂਡ ਕੈਨੇਡਾ 'ਚ ਇੱਕ ਕਾਰ ਹਾਦਸੇ ਦੇ ਵਿੱਚ ਮਾਰਿਆ ਗਿਆ, ਉਸਦੀ ਪਛਾਣ ਸੰਦੀਪ ਵਜੋਂ ਹੋਈ ਹੈ। ਔਰ ਇਹ ਪਿੰਡ ਹਰਿਆਣੇ ਦੇ ਅਲੀਕਾ ਪਿੰਡ ਦਾ ਰਹਿਣ ਵਾਲਾ, ਜੋ ਕਿ 2021 'ਚ ਸਤੰਬਰ ਮਹੀਨੇ ਕੈਨੇਡਾ ਵਿੱਚ ਪੜ੍ਹਾਈ ਕਰਨ ਆਇਆ ਸੀ। ਫਿਲਹਾਲ ਮਾਪਿਆਂ ਨੂੰ ਹੁਣ ਉਸਦੀ ਮ੍ਰਿਤਕ ਦੇਹ ਸੌਂਪੀ ਜਾਵੇਗੀ। ਪੰਜਾਬ ਦੇ ਫਿਰੋਜ਼ਪੁਰ 'ਚ ਤੈਨਾਤ ਇੱਕ ਪੁਲਿਸ ਵਾਲੇ ਦੀ 6 ਰੁਪਏ 'ਚ ਕਿਸਮਤ ਬਦਲ ਗਈ ਹੈ। ਕੁਲਦੀਪ ਸਿੰਘ ਨਾਮਕ ਇਸ ਕਾਂਸਟੇਬਲ ਨੇ 6 ਰੁਪਏ ਦੀ ਲਾਟਰੀ ਟਿਕਟ ਖਰੀਦਿਆ ਸੀ, ਜਿਸ 'ਤੇ ਉਸਦਾ 1 ਕਰੋੜ ਰੁਪਏ ਦਾ ਕੈਸ਼ ਨਿਕਲਣ ਆਇਆ। ਬੇਹੱਦ ਗੱਲ ਇੱਥੇ ਇਹ ਹੈ ਕਿ ਕੁਲਦੀਪ ਸਿੰਘ ਦਾ ਪਰਿਵਾਰ ਅਤੇ ਉਸਦੀ ਮਾਂ ਬੇਹੱਦ ਖੁਸ਼ ਨੇ ਅਤੇ ਫੁੱਲੇ ਖੁਸ਼ੀ 'ਚ ਸਮਾ ਨਹੀਂ ਰਿਹਾ। ਪੰਜਾਬ ਪੁਲਿਸ ਦੇ ਕਾਂਸਟੇਬਲ ਕੁਲਦੀਪ ਸਿੰਘ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਦਾ ਰਹਿਣ ਵਾਲਾ, ਜੌਬ ਦੇ ਕਰਕੇ ਉਹ ਰਾਜਸਥਾਨ ਤੋਂ ਪੰਜਾਬ ਆ ਗਿਆ। ਉਸਦਾ ਪੂਰਾ ਪਰਿਵਾਰ ਇਸ ਵੇਲੇ ਲੁਧਿਆਣਾ ਵਿੱਚ ਰਹਿ ਰਿਹਾ। ਪਰਿਵਾਰ ਵਿੱਚ ਉਸਦੇ ਮਾਤਾ ਪਿਤਾ ਤੋਂ ਇਲਾਵਾ ਉਹਨਾਂ ਦੀ ਪਤਨੀ ਅਤੇ 8 ਸਾਲ ਦਾ ਬੇਟਾ ਹੈ। ਕੁਲਦੀਪ ਸਿੰਘ ਦੀ ਪੋਸਟਿੰਗ ਇਸ ਸਮੇਂ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੈ। ਉਹ ਫਿਰੋਜ਼ਪੁਰ ਪੁਲਿਸ ਦੀ QRT 'ਚ ਤੈਨਾਤ ਹੈ ਔਰ ਕਿਸੇ ਨਾ ਕਿਸੇ ਕੰਮ 'ਚ ਉਹ ਲੁਧਿਆਣੇ ਆਉਂਦਾ ਰਹਿੰਦਾ ਸੀ। ਔਰ ਇਸ ਦੇ ਨਾਲ ਹੀ ਕੁਲਦੀਪ ਨੇ ਦੱਸਿਆ ਕਿ ਉਸਦੀ ਮਾਂ ਬਲਜਿੰਦਰ ਕੌਰ ਨੇ 6 ਮਹੀਨੇ ਪਹਿਲਾਂ ਇੱਕ ਦਿਨ ਅਚਾਨਕ ਉਸਨੂੰ ਲਾਟਰੀ ਖਰੀਦਣ ਲਈ ਕਿਹਾ ਤਾਂ ਮਾਂ ਦਾ ਕਹਿਣਾ ਸੀ ਕਿ ਉਸਦੀ ਲਾਟਰੀ ਜ਼ਰੂਰ ਨਿਕਲੇਗੀ। ਮਾਂ ਨੇ ਵਾਰ ਵਾਰ ਕਿਹਾ ਪਰ ਉਸਨੇ 6 ਮਹੀਨੇ ਬਾਅਦ ਜਿਹੜਾ ਸੀ ਲਾਟਰੀ ਦਾ ਟਿਕਟ ਲਿਆ। ਉਸ ਤੋਂ ਬਾਅਦ 4 ਮਹੀਨੇ ਪਹਿਲਾਂ ਉਸਦੀ 6000 ਰੁਪਏ ਦੀ ਪਹਿਲੀ ਲਾਟਰੀ ਨਿਕਲੀ ਸੀ ਤਾਂ ਹੁਣ ਇਸ ਵੇਲੇ 1 ਕਰੋੜ ਦੀ ਲਾਟਰੀ ਨਿਕਲ ਆਈ ਹੈ। ਫਿਲਹਾਲ ਇਸ ਤੋਂ ਹੁਣ ਤੱਕ ਦੀਆਂ ਖਬਰਾਂ। ਨਵੀਆਂ ਅਤੇ ਤਾਜ਼ਾ ਖਬਰਾਂ ਦੀ ਜਾਣਕਾਰੀ ਦੇ ਲਈ ਸੁਣਦੇ ਰਹੋ ਨਿਊਜ਼ੀਲੈਂਡ ਦਾ ਨੰਬਰ 1 ਪੰਜਾਬੀ ਰੇਡੀਓ, ਸਾਡੇ ਵਾਲਾ ਰੇਡੀਓ 87.8 FM। ਸਤਿ ਸ਼੍ਰੀ ਅਕਾਲ।